नमस्कार दोस्तों, द फैक्ट टाइम में आपका स्वागत है। लगातार हम लोगों के बीच में पहुंच रहे हैं, सवाल कर रहे हैं सेंट डॉक्टर गुरमीत राम रहीम सिंह जींसा के लिए। लोगों का आज क्या कहना है, जनता आज क्या जानती है, क्या कहती है उनके बारे में, सीधी सवाल सीधी चर्चा लोगों से के साथ। नमस्कार मैम, क्या नाम है आपका? राजकौर हिंसा, राजकौर हिंसा। कितने समय से आप डेरा सच्चा सौदा के साथ जुड़े? 20-25 साल हो गए। गुरु जी के ऊपर आज कितना विश्वास करते हो? पूरा विश्वास है, आप तो बद खुद तो बद विश्वास है। क्यों विश्वास करते हो आज भी उन गुरु जी ने किस तरह के काम लोगों के लिए किए हैं? बहुत अच्छे काम करते हैं, गरीबों को घर बना के दिने, खूनदान सब ਦਾ ਗਰੀਬਾਂ ਦੇ ਲੜਕਿਆਂ ਦੀ ਸ਼ਾਦੀਆਂ ਕਰਵਾਉਂਦੇ ਨੇ, सब कुछ पिता जी ਸਾਡੇ ਵਾਸਤੇ ਤਾਂ ਉਹੀ ਹੈ सब कुछ। अभी 3 साल होने वाले हैं, गुरु जी समाज च नहीं हैगे ਤੇ ਹੁਣ ਕੀ ਪ੍ਰਭਾਵ ਪੈ ਰਿਹਾ ਸਮਾਜ ਦੇ ਉੱਪਰ? ਸਾਡੇ ਤੇ ਵਾਧੂ ਕ੍ਰਿਸਮੇ ਹੋ ਰਹੇ, ਸਿਮਰਨ ਕਰਵਾ ਰਹੇ ਆ ਜੀ, ਚੰਗੇ ਕੰਮ ਕਰਵਾ ਰਹੇ, ਸਾਰੇ ਉੱਥੇ ਬੈਠੇ ਸਾਰੇ ਕੰਮ ਕਰਵਾ ਰਹੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ ਜੀ। ਅਸੀਂ ਵੀ ਕਦੇ ਸਿਮਰਨ ਨਹੀਂ ਕਰਿਆ ਤੇ ਹੁਣ ਸਾਨੂੰ ਸਿਮਰਨ ਵਾਧੂ ਹੁੰਦਾ ਹੈ, 24-24 ਘੰਟੇ ਦਾ, 8-8 ਘੰਟਿਆਂ ਦਾ ਸੇਵਾ ਤੇ ਵੀ ਆ ਰਹੇ ਲਗਾਤਾਰ। ਵਿਸ਼ਵਾਸ ਸਾਨੂੰ ਪੂਰਾ ਵਿਸ਼ਵਾਸ ਹੈ ਸਤਿਗੁਰ ਤੇ। ਕੀ ਅੱਜ ਜ਼ਰੂਰਤ ਹੈ ਸਮਾਜ ਨੂੰ ਗੁਰੂ ਜੀ ਦੀ? ਹਾਂ ਪੂਰੀ ਜ਼ਰੂਰਤ ਹੈ, ਗੁਰੂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਸਰਕਾਰ ਤੋਂ ਕੀ ਮੰਗ ਕਰੋਗੇ? ਸਰਕਾਰ ਤੋਂ ਬਸ ਗੁਰੂ ਨੂੰ ਮੰਗਦੇ ਆ ਵੀ ਸਾਡੇ ਗੁਰੂ ਡੇਰੇ ਵਿੱਚ ਆ ਜੇ, ਸਾਡੇ ਵਿੱਚ ਆ ਜੇ। लेकिन मैम आप एक लेडीज हो, क्या लेडीज डेरा सच्चा सौदा में सेफ हैं? ਹਾਂ ਸੇਫ, ਪੂਰੇ ਸੇਫ। ਇੰਨੇ ਤਾਂ ਅਸੀਂ ਆਪਣੇ ਘਰ ਨਹੀਂ ਸੇਫ ਹੈਗੇ ਜਿੰਨੇ ਇੱਥੇ ਸੇਫ ਆ ਅਸੀਂ। ਦੁਨੀਆ ਨੂੰ ਕੀ ਦੱਸੋਗੇ ਗੁਰੂ ਜੀ ਕਿਵੇਂ ਦੇ ਨੇ ਐਕਚੁਅਲੀ ਚ? ਦੁਨੀਆ ਨੂੰ ਦੱਸਾਂਗੇ ਵੀ ਗੁਰੂ ਸਾਡੇ ਵਧੀਆ ਨੇ, ਸਾਡੇ ਪਤਾ ਹੀ ਆ ਸਭ ਨੂੰ, ਬਾਕੀ ਵਿਸ਼ਵਾਸ ਹੈ ਸਭ ਨੂੰ। ਥੈਂਕ ਯੂ ਸੋ ਮਚ। ਲਗਾਤਾਰ ਲੋਕ ਆ ਕੇ ਦੱਸ ਰਹੇ ਨੇ, ਤੁਹਾਡੀ ਕੀ ਰਾਏ ਹੈ ਤੁਸੀਂ ਵੀ ਜਰੂਰ ਪਾਓ ਕਮੈਂਟ ਬਾਕਸ। ਦੇਖਦੇ ਰਹੋ ਦ ਫੈਕਟ ਆਈ, ਔਰ ਸੱਚ ਦਾ ਸਾਥ ਦੇਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।